ਅੱਜ ਆਪਾਂ ਚੱਲ ਸੱਚ ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸਾਡਾ ਹੋਮ ਟੂਰ, ਜਿਹਦੇ ਵਿੱਚ ਤੁਸੀਂ ਬਹੁਤ ਸਾਰੇ ਕਮੈਂਟ ਕੀਤੇ ਸੀ ਕਿ ਸਾਨੂੰ ਹੋਮ ਟੂਰ ਚਾਹੀਦਾ ਹੈ, ਅਤੇ ਅੱਜ ਆਪਾਂ ਹੋਮ ਟੂਰ ਤੁਹਾਨੂੰ ਦਿਖਾਉਂਗੇ, ਅਤੇ ਪਹਿਲਾਂ ਆਪਾਂ ਚੱਲਦੇ ਹਾਂ ਅੰਦਰ। ਓਕੇ, ਪਹਿਲਾਂ ਆਪਾਂ ਇੱਧਰ ਜਾਂਦੇ ਹਾਂ। ਇੱਧਰ ਸਾਡਾ ਗੈਸਟ ਰੂਮ ਆ, ਇਹ ਸਾਡਾ ਡਰਾਇੰਗ ਰੂਮ। ਇੱਥੇ ਬੈਠ ਕੇ ਅਸੀਂ ਸਾਰੇ ਚੈਲੰਜ ਕਰਦੇ ਹੁੰਦੇ ਹਾਂ। ਇੱਥੋਂ ਬਾਹਰ ਤੱਕ ਸਾਰਾ ਦੇਖਦਾ ਆ ਲੋਬੀ ਆਹੀ ਵਾਲਾ ਬੂਹਾ, ਅਤੇ ਇੱਧਰ ਸਾਡੀ LCD ਲੱਗੀ ਆ, ਇੱਥੇ ਮੂਹਰੇ ਕੁਰਸੀਆਂ ਪਈਆਂ, ਅਤੇ ਇਹ ਸਾਡੀ ਕਿਚਨ ਆ। ਇਹ ਸਾਡੀ ਕਿਚਨ ਆ, ਇੱਥੇ ਫਰਿੱਜ ਆ, ਆ ਸਾਡੀ ਚਿਮਨੀ, ਮਾਈਕ੍ਰੋਵੇਵ, ਅਤੇ ਇੱਧਰ ਭਾਂਡੇ ਧੋਣ ਵਾਲਾ। ਉਹ TV ਬੰਦ ਕਰ ਦੇ, ਬਾਹਰ ਨਿਕਲ ਕੇ ਜਦੋਂ ਇੱਧਰ ਜਾਈਏ। ਇੱਧਰ ਹੈ ਪੌੜੀਆਂ, ਇੱਧਰ ਆਪਾਂ ਬਾਅਦ 'ਚ ਜਾਊਂਗੇ, ਅਤੇ ਇੱਥੇ ਜਾ ਕੇ ਸੌਂਦਾ ਹੁੰਦਾ ਪੌੜੀਆਂ ਥੱਲੇ, ਅਤੇ ਇੱਧਰ ਜਾਈਏ ਆਪਾਂ। ਇੱਧਰ ਸਾਡੀ ਓਪਨ ਆ, ਅਤੇ ਇੱਧਰ ਵਾਸ਼ਰੂਮ ਆ, ਆ ਸਾਡਾ ਲੋਬੀ ਵਾਲਾ ਬੈੱਡ, ਅਤੇ LCD 'ਚ ਅਸੀਂ ਆਵਾਜ਼ ਬੰਦ ਕੀਤੀ ਆ ਕਿਉਂਕਿ ਕਾਪੀਰਾਈਟ ਕਲੇਮ ਨਾ ਆ ਜਾਵੇ। ਅਤੇ ਇੱਧਰ ਸਾਡੀ ਚੱਪਲਾਂ ਪਈਆਂ, ਇੱਧਰ ਸਾਡੇ ਬੈਗ, ਅਤੇ ਇੱਧਰ ਜਾਂਦੇ ਹਾਂ ਆਪਾਂ ਹੁਣ। ਇੱਧਰ ਹੈਗਾ ਸਾਡਾ ਇੱਕ ਬੈੱਡਰੂਮ, ਅਤੇ ਇਹਦੇ ਨਾਲ ਵੀ ਹੈਗੇ ਆ ਇੱਕ ਓਪਨ, ਇੱਧਰ ਪਿਆ ਆ ਇੱਕ ਵਾਸ਼ਿੰਗ ਮਸ਼ੀਨ, ਕੱਪੜੇ ਚੇਂਜ ਕਰਨ ਵਾਲਾ ਰੂਮ, ਆ ਚੇਂਜਿੰਗ ਰੂਮ ਆ, ਇੱਥੇ ਵੀ ਇੱਕ ਅਲਮੀਰਾ ਪਈ ਆ, ਅਤੇ ਇੱਧਰੋਂ ਉਹੀ ਵਾਲੀ ਤਾਕੀ, ਇੱਧਰੋਂ ਗਾਇਸ ਚੇਂਜਿੰਗ ਰੂਮ ਦੇ ਨਾਲ ਹੀ ਇੱਕ ਵਾਸ਼ਰੂਮ ਦਾ, ਇੱਧਰ ਨਾਲ ਇੱਕ ਵਾਸ਼ਰੂਮ ਅਟੈਚ ਆ, ਉਦੋਂ ਨਹੀਂ ਇੱਧਰੋਂ ਰੋਬੀ ਨਾਲ ਨਿਕਲ ਕੇ ਅਟੈਚ ਆ, ਅਤੇ ਅਸੀਂ ਗਏ ਇੱਧਰਲਾ ਰੂਮ, ਅਤੇ ਇੱਧਰ ਹੈਗਾ ਆ ਸਟੋਰ ਰੂਮ। ਅੰਧੇਰਾ, ਇੱਥੇ ਬਸ ਇੱਦਾਂ ਦਾ ਹੀ ਸਮਾਨ ਪਿਆ ਹੋਇਆ, ਇਹਦੇ ਉੱਪਰ ਵੀ ਆਉਂਦੇ ਟੁੱਕ ਜਗ੍ਹਾ ਵੱਡਾ ਆਪਣਾ ਭੱਜ ਲਿਆ, ਅਤੇ ਇੱਧਰ ਆਪਾਂ ਜਾਂਦੇ ਇੱਧਰ, ਅਤੇ ਇੱਧਰ ਪਹਿਲਾਂ ਤਾਂ ਆਪਾਂ ਜੈ ਕੇ ਸੁੱਤਾ ਪਿਆ ਹੀ ਮਿਲੂਗਾ। ਇੱਥੇ ਇੱਥੇ ਸਾਡੀਆਂ ਬੁੱਕਸ ਵਗੈਰਾ ਪਈਆਂ, ਇੱਧਰ ਇੱਕ ਮੰਜਾ, ਇੱਧਰ AC, ਇੱਧਰ ਆ ਬੈੱਡ, ਇੱਧਰ ਚੇਂਜਿੰਗ ਰੂਮ ਨਾਲ ਸਾਡਾ ਹੋਮ ਟੂਰ, ਅਤੇ ਤੁਹਾਨੂੰ ਅੰਡ ਤੇ ਜਾ ਕੇ ਮਿਲਦਾ ਹੈ। ਅਤੇ ਬਸ ਇੰਨਾ ਕੀ ਆ ਹੁਣ ਅੱਜ ਦਾ, ਅਤੇ ਜਦੋਂ ਆਪਾਂ ਬਾਹਰ ਜਾਂਦੇ ਹਾਂ ਅਤੇ ਮੋਟਰ ਲਾਈਟ ਆਈ ਹੋਈ ਆ, ਬਸ ਉਹ ਮੇਰੀ ਸਾਈਕਲ ਹੀ ਖੜੀ ਆ, ਉਹ ਬਾਹਰਲੀ ਫਰਿੱਜ। ਬਾਏ ਬਾਏ ਗਾਈਸ, ਇਹ ਸੀਗਾ ਸਾਡਾ ਹੋਮ ਟੂਰ, ਜਿਹੜਾ ਕਿ ਤੁਸੀਂ ਬਹੁਤ ਸਾਰਿਆਂ ਨੇ ਕਿਹਾ ਸੀਗਾ ਕਿ ਸਾਨੂੰ ਹੋਮ ਟੂਰ ਚਾਹੀਦਾ ਹੈ, ਅਤੇ ਅਸੀਂ ਹੋਮ ਟੂਰ ਦਿਖਾਤਾ, ਜੇ ਵਧੀਆ ਲੱਗਿਆ ਹੋਇਆ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਓਕੇ, ਬਾਏ ਬਾਏ।